17 च पहला बैच गया, 5 बच्चे पहले साल अपने सिलेक्ट हुए थे, तो हुण तक 19 बच्चे अपने जिहड़े NDA च खड़गवासला पूना जिहड़े सिद्धे लैफ्ट भर्ती हुए जी, सिसू लड़की भर्ती हुई पुलिस विच, और गुरु की कृपा दे नाल जिहड़ा परसों नतीजा आया 15 बच्चे 14 लड़के ने, एक लड़की आ जिहड़ी खडूर साहिब दी वसनीक आ, इत्थे निशाने सिखी उह पढ़दी सी, ते उह जिहड़ा लिखती टैसट उन्होंने पास किया। हुण SSB की इंटरव्यू की तैयारी बच्चों की चल रही है, आने समय से इंटरव्यू दे क्लीयर करके तो अपना सीधे लेफ्टिनेंट भर्ती होंगे, ताकि यही बच्चे गा फिर मेजर जनरल लेफ्टिनेंट जनरल ब्रिगेडियर इन्हों में बच्चे ने सारा बनना होना। तो हूँ तक 19 बच्चे पहले बन चुके हैं, इन्होंने 15 बच्चों गुरु कृपा करे किन्ने सफल होते हैं, वो आने वाला समा गुरु की भाव है। बच्चों यही कहना चाहूँगी कि इंस्टीट्यूट भी बहुत वधिया, तुसीं इत्थे जरूर आओ, बाबा जी ने बहुत वधिया उपराला किया है। ते सो महापुरख बाबा सेवा सिंह जी खडूर साहब वाले साढ़े नाल इत्थे जुड़े हुए ने, NDA दे विच जिहड़े 15 बच्चे सिलेक्ट हुए ने, बड़ी खुशी की गल आ बाबा जी। सब नों पहलां ते फतेह अर्ज करांगे जी, वाहिगुरू जी का खालसा वाहिगुरू जी की फतेह। बहुत सोहना बच्चों ने जिहड़ा निशाने सिखी दे विच जिहड़ा नाम रोशन किया, उच्चा किया, सो आप जी ये सारे कार्ज के वधाई के पात्र हो। बहुत सोहनिया सेवावां जिहड़ियां आप जी वल्लों चलाईयां जा रही ने। सो बच्चे जो 15 जिहड़े इस टाइम सिलेक्ट होए ने बाबा जी, संगत नूं बारे जरूर जानकारी आपां दईए। ये जिहड़े बच्चे सिलेक्ट होए ने, इन्हां विच इक बच्ची भी आ जिहड़ी खडूर साहिब जी दे विचों ही सिलेक्ट की गई, बड़ी माण वाली गल आ बाबा जी, बच्चे तरक्की करदे पए ने। इत्थे वैसे तो वक् वक् मंजिलों में निशाने सिखी 8 मंजिलों तो 6 कार चलते हैं, जिमें पहली मंजिल विद्यालय धार्मिक PMA कराई जाती है, और दूसरी UPSC है, और तीसरी लड़कियों के कोर्स आ कोचिंग जी, शिशु लड़की भर्ती हुई पुलिस विच, और चौथे च NEET JEE का हैगा, तो मैं पंजवें जितना अपना NDA का। सो NDA की 2015 शुरू की 17 च पहला बैच गया, 5 बच्चे पहले साल अपने सिलेक्ट हुए थे, तो हुण तक 19 बच्चे अपने जिहड़े NDA च खड़गवासला पूना जिहड़े सिद्धे लैफ्ट भर्ती हुए। मेजर जनरल सतवाल जी जो हैदराबाद रहने से, उन्होंने इत्थे 5 साल लगातार सेवा की उन्होंने जो अगवाई में, हुण इस वेले जनरल बलविंदर सिंह जी, मेजर जनरल बलविंदर सिंह जी ने उन्होंने अगवाई में, तो कर्नल गुरमीत सिंह जी ने उन्हां दी दिशा निर्देश में सारा NDA का यह सारा कार्य चल रहा है। और विशेष तौर पर मारत की सेवा का जिहड़ा कार्ज है, सरदार करतार सिंह ठकराल सिंघापुर निवासी, उन्हां बहुत वड्डा योगदान है। उन्हां दी भावना सी भी साढ़े बच्चे जिहड़े ने होनहार बच्चे ने अच्छे उच्च अहुदे ने जाके अपने विराजमान होण, ताकि देश कौम की वह सेवा मनुखता की सेवा वह कर सकन। सो इस वेले गुरु की कृपा दे नाल जिहड़ा परसों नतीजा आया 15 बच्चे 14 लड़के ने, तो एक लड़की आ जिहड़ी खडूर साहिब दी वसनीक आ, इत्थे निशाने सिखी उह पढ़दी सी, ते उह जिहड़ा लिखती टैसट UPSC का NDA का वह उन्होंने पास किया। हुण SSB की इंटरव्यू की तैयारी बच्चों की चल रही है, आने समय से इंटरव्यू दे क्लीयर करके तो अपना सीधे लेफ्टिनेंट भर्ती होंगे, ताकि यही बच्चे गा फिर मेजर जनरल लेफ्टिनेंट जनरल ब्रिगेडियर इन्हों में बच्चे ने सारा बनना होना। तो हूँ तक 19 बच्चे पहले बन चुके हैं, इन्होंने 15 बच्चों गुरु कृपा करे किन्ने सफल होते हैं, वो आने वाला समा गुरु की भाव है। बाबा जी पता लगा सीगा कि जिहड़े बच्चे ये सिलेक्ट 15 होए ने, होरां स्टेटां विचों ही जिहड़े बच्चे पढ़ के आउंदे ने, इह सीटां जिहड़ियां सीमित हुंदियां ने, बहुत सारे बच्चे जिहड़े हुंदे ने इस लेवल ते जिहड़े पहुँच के जाके NDPS दे विचों जदों निकलदे ने सिलेक्ट कीते जांदे ने, उहनां विचों सिर्फ 300 जिहड़ियां सीटां जिहड़ियां हुंदियां ने। बहुत वड्डा टारगेट जिहड़ा ए जिहड़ा बच्चों नूं सर करना पैंदा, बहुत मेहनत भी कीती हुंदी है बच्चे ने। हाँ, लगभग देश भर जो 6-7 लाख बच्चा अपीयर हुंदा है, दाखला लेंदा, वह टैसट हुंदा, और उस 5-6 हज़ार बच्चा लिखती टैसट पास करता, 5-6 हज़ार जो मुड़ के 300 सीट है जिद ने SSB इंटरव्यू करके तो उन्होंने सिलेक्शन होती है, मतलब काफ़ी मुकाबला सख्त है। तो पर गुरु कृपा करें ये अगे बच्चे अपने सफल होए ने, बहुत उम्मीद है भी बच्चे और बच्ची जी पहली अपने निशाने सीखी चो पहली बच्ची ने लिखती लिखती पास किया, और पहली बच्ची वो मतलब पास हो गई आ। हुण वेखो गुरु कृपा कला पड़ा उन्होंने सफलता बख्शी, वाहेगुरू सारे बच्चों ने बख्शे,
ਤਾਂ ਕਿ ਏਅਰਫੋਰਸ ਨੇਵੀ ਆਰਮੀ ਇਹ ਵੱਖ ਵੱਖ ਕੈਟਾਗਰੀ 'ਚ ਬੱਚੇ ਜਾਂਦੇ ਨੇ ਉਹ ਫਿਰ ਆਪਣੇ ਨਾਮ ਨਾਲ ਖੜ੍ਹਦੇ ਨੇ ਔਰ ਪਹਿਲੇ ਬੈਚ ਜਿਹੜੇ 17 ਜਿੱਥੋਂ ਗਿਆ ਉਹ ਤਾਂ 4-5 ਬੱਚੋ ਅਤੇ ਉੱਥੋਂ 3 ਸਾਲ ਖੜਗਵਾਸਲਾ ਮੁੜ ਕੇ ਹੈਦਰਾਬਾਦ ਜਾਂ ਵੱਖ ਵੱਖ ਜਿੱਥੇ ਸੀ ਉਹਨਾਂ ਨੇ ਟ੍ਰੇਨ ਗਿਆ ਉਹ 4 ਸਾਲ ਤੋਂ ਬਾਅਦ ਉਹ ਆਪਣੇ ਪਾਸ ਆਊਟ ਹੋ ਕੇ ਤਾਂ ਉਹਨੂੰ ਕੋਈ ਫਾਈਟਰ ਪੈਲਟ ਬਣਿਆ ਕੋਈ ਨੇਵੀ 'ਚ ਗਿਆ ਕੋਈ ਆਰਮੀ 'ਚ ਗਿਆ ਵੱਖ ਵੱਖ ਆਪਣੇ ਅਹੁਦਿਆਂ 'ਤੇ ਜਾ ਕੇ ਉਹ ਸੇਵਾ ਨਿਭਾ ਰਹੇ ਨੇ। ਬਾਬਾ ਜੀ ਕਿੰਨੀ ਦੂਰੀ ਤੋਂ ਆਪਣੀ ਇਹ ਜਿਹੜੀ ਸਟੇਟ ਵਾ ਸੋਰੀ ਜ਼ਿਲ੍ਹਾ ਜਿਹੜਾ ਆਪਣਾ ਖਡੂਰ ਸਾਹਿਬ ਦੇ ਅਧਾਰੇ ਦੇ ਲਾਗੇ ਲਾਗੇ ਕਿੰਨੇ ਪਿੰਡਾਂ 'ਚੋਂ ਬੱਚੇ ਕਿੰਨੀ ਕਿੰਨੀ ਦੂਰ ਤੋਂ ਜਿਹੜੇ ਆਪਣੇ ਕੋਲ ਇੱਥੇ ਪੜ੍ਹਨ ਵਾਸਤੇ ਆ ਰਹੇ ਨੇ? ਹਰੇਕ ਦਾ ਸੁਪਨਾ ਹੁੰਦਾ, ਕਈ ਮਾਪੇ ਚਾਹੁੰਦੇ ਨੇ ਕਿ ਸਾਡੇ ਵੀ ਬੱਚੇ ਇੱਥੇ ਪੜ੍ਹਨ, ਸੋ ਅਸੀਂ ਇਸ ਮਾਧਿਅਮ ਰਾਹੀਂ ਉਹਨਾਂ ਤੱਕ ਜਾਣਕਾਰੀ ਭੇਜਣਾ ਚਾਹੁੰਦੇ ਕਿ ਕਿੱਥੋਂ ਤੱਕ ਬੱਸਾਂ ਜਿਹੜੀਆਂ ਬੱਚਿਆਂ ਨੂੰ ਲੈ ਕੇ ਇੱਥੇ ਪਹੁੰਚਦੀਆਂ ਨੇ ਅਤੇ ਕਿਸ ਤਰ੍ਹਾਂ ਉਹ ਇਸੇ ਅਦਾਰੇ ਵਿੱਚ ਆ ਕੇ ਆਪਣੇ ਬੱਚਿਆਂ ਨੂੰ ਦਾਖਲਾ ਕਰਵਾ ਸਕਦੇ ਆ? ਐਨਡੀਏ ਦੂਰ ਨੇੜੇ ਦਾ ਵਾਸਤੇ ਨੇ, ਐਨਡੀਏ ਦੇ ਸਾਰੇ ਮਤਲਬ ਮੱਧਿਆ ਪ੍ਰਦੇਸ਼ 'ਚੋਂ ਬੱਚੇ ਆ ਰਹੇ ਨੇ, ਜੰਮੂ ਕਸ਼ਮੀਰ 'ਚੋਂ ਆ ਰਹੇ ਨੇ, ਹਰਿਆਣਾ 'ਚੋਂ ਆ ਰਹੇ ਨੇ, ਸਾਰੇ ਪੰਜਾਬ 'ਚੋਂ ਆ ਰਹੇ ਨੇ। ਇੱਥੇ ਸਿਰਫ ਉਹਨਾਂ ਦਾ ਟੈਸਟ ਹੁੰਦਾ, ਉਹਦੀ ਲਿਖਤੀ ਟੈਸਟ ਹੁੰਦਾ, ਇੰਟਰਵਿਊ ਹੁੰਦੀ ਆ, ਫਿਰ ਉਹਦੀ ਚੋਣ ਹੁੰਦੀ ਆ, ਅਤੇ ਮੈਰਿਟ ਬੇਸ ਦੇ ਉੱਤੇ ਬੱਚਿਆਂ ਦੀ ਇੱਥੇ ਚੋਣ ਹੁੰਦੀ ਆ, ਜਿਹੜਾ ਉੱਪਰਲੇ ਬੱਚੇ ਰੱਖੇ ਜਾਂਦਾ ਵਾ। ਤੋ ਐਨਡੀਏ ਦੇ ਬੱਚਿਆਂ ਨੂੰ ਇੱਥੇ ਰਾਤ ਦਿਨ ਰਹਿਣਾ ਪੈਂਦਾ, ਕੰਪਲਸਰੀ ਆ। 2 ਸਾਲ ਨਾਲ ਪਲੱਸ 10ਵੀਂ ਬੱਚਾ ਹੁੰਦਾ ਇਸ ਵੇਲੇ ਪੜ੍ਹਦਾ, ਦਸੰਬਰ ਜਨਵਰੀ ਦੇ ਵਿੱਚ ਉਹਨਾਂ ਟੈਸਟ ਹੁੰਦੇ ਆ, ਅਤੇ ਉਹਦੇ ਵਿੱਚ ਫਿਰ 50 ਬੱਚੇ ਆਪਾਂ ਸਿਲੈਕਟ ਕਰਦੇ ਹਾਂ, ਜਿੰਨੇ ਬੱਚੇ ਹੁਣ 100 ਹੋਵੇ, 200 ਹੋਵੇ, ਕਿੰਨਾ ਬੱਚਾ ਫਿਰ ਟੈਸਟ ਲੈ ਕੇ ਦੇ, ਉਹ 50 ਬੱਚੇ ਫਿਰ ਰਾਤ ਦਿਨ ਇੱਥੇ ਹੋਸਟਲ 'ਚ ਰਹਿੰਦੇ ਨੇ, ਅਤੇ ਇੱਥੇ ਫਿਰ ਉਹਨਾਂ ਦਾ ਮਤਲਬ ਰਾਤ ਦਿਨ ਦਾ ਹੀ ਮਤਲਬ ਮੋਬਾਈਲ ਨਹੀਂ ਉਹਨਾਂ ਬੱਚਿਆਂ ਨੂੰ ਵਰਤਣ ਦਿੱਤਾ ਜਾਂਦਾ, ਅਤੇ ਪਰਿਵਾਰ ਨੂੰ 1 ਮਹੀਨੇ ਬਾਅਦ 1 ਦਿਨ ਦੀ ਛੁੱਟੀ ਬੱਚਿਆਂ ਨੂੰ ਮਤਲਬ ਪਰਿਵਾਰ ਮਿਲ ਸਕਦੇ ਨੇ। ਅਤੇ ਉਹ ਨਾਲ ਪਲੱਸ 1 ਅਤੇ +2 ਦੋ ਕਲਾਸਾਂ ਬੋਰਡ ਦੀਆਂ ਕਰਾਈਦੀਆਂ, ਨਾਲ SSB ਦੀ ਲਿਖਤੀ ਟੈਸਟ ਜਾਰੀ ਕਰਾਈ ਦੀ, ਨਾਲ ਲਿਖਤੀ ਟੈਸਟ ਦੇ ਨਾਲ SSB ਦੀ, ਇਹ ਤਿੰਨੇ ਪਰ ਜਿਹੜੀਆਂ ਨਾਲ ਵਿੱਦਿਆ ਦਾ ਕਾਰਜ ਨਾਲ ਚੱਲਦਾ। ਬਾਬਾ ਜੀ ਮੈਂ ਬੇਨਤੀ ਇਸ ਪ੍ਰਥਾ ਕਰ ਰਿਹਾ ਸੀ, ਜਿੱਦਾਂ ਛੋਟੀਆਂ ਕਲਾਸਾਂ ਵਾਂ ਉਹ ਵੀ ਬੱਚੇ, ਕਿਉਂਕਿ ਸਾਡੀ ਜਿਹੜੀ ਪਨੀਰੀ ਚੰਗੀ ਹੋਊਗੀ ਅੱਗੇ ਉਹਦਾ ਬੇਸ ਬਣਦਾ ਬੱਚੇ ਦਾ, ਜਿਸ ਤਰ੍ਹਾਂ ਬੱਸਾਂ ਪਿੰਡਾਂ 'ਚ ਲੈ ਕੇ ਆਉਂਦੀਆਂ ਜਿੱਥੇ ਨਿਸ਼ਾਨੇ ਸਿੱਖੀ 'ਚ, ਇਹ ਤਾਂ ਬੜੀ ਟਫ ਆ ਕੇ ਆ ਜਾਂਦੀ। ਜਿਹੜੀ ਸਟਾਰਟਿੰਗ ਪੜ੍ਹਾਈ ਹੈ ਸਾਡੀ ਉਹ ਵੀ ਬੜੀ ਬੱਚਿਆਂ ਦੀ ਲੂਜ਼ ਆ, ਉਹਨਾਂ ਨੂੰ ਕੋਈ ਵਧੀਆ ਪੜ੍ਹਾਈ ਨਹੀਂ ਮਿਲ ਰਹੀ, ਅਤੇ ਮਾਪਿਆਂ ਦਾ ਸੁਪਨਾ ਹੁੰਦਾ ਜਦੋਂ ਸਾਡੇ ਅਦਾਰਿਆਂ 'ਚ ਬੱਚੇ ਇੱਦਾਂ ਨਿਕਲ ਕੇ ਆਉਂਦੇ ਆ, ਉਹ ਵੀ ਸੋਚਦੇ ਆ ਕਿ ਸਾਨੂੰ ਵੀ ਇਸ ਅਦਾਰਿਆਂ ਦੇ ਵਿੱਚ ਜਾਂ ਇਹਦੇ ਜਿਹੜੇ ਆਪ ਜੀ ਦੇ ਵੱਲੋਂ ਸਕੂਲ ਵੀ ਚਲਾਏ ਜਾ ਰਹੇ ਉੱਥੇ ਪੜ੍ਹਨ ਦਾ ਮੌਕਾ ਮਿਲੇ। ਸੋ ਮੇਰਾ ਸਵਾਲ ਉਸ ਪ੍ਰਥਾ ਇਹ ਸੀਗਾ ਕਿ ਕਿੰਨੀ ਦੂਰ ਤੱਕ ਜਿਹੜੀਆਂ ਬੱਸਾਂ ਇੱਥੇ ਬੱਚਿਆਂ ਨੂੰ ਲੈ ਕੇ ਆਉਂਦੀਆਂ ਜਦੋਂ ਨਰਸਰੀ ਤੋਂ ਪੜ੍ਹਦੇ ਨੇ, ਉਹ ਕਿਸ ਤਰ੍ਹਾਂ ਜਿਹੜੇ ਹੋਰ ਵੀ ਆਪ ਜੀ ਸਕੂਲ ਵੀ ਚਲਾ ਰਹੇ ਹਨ, ਨਿਸ਼ਾਨੇ ਸਿੱਖੀ ਵੀ ਜਿਹੜੀ ਉਹ ਵੀ ਇੱਥੇ ਆਪ ਜੀ ਵੱਲੋਂ ਚਲਾਈ ਜਾ ਰਹੀ ਹੈ? ਉਹ ਤਾਂ ਸਕੂਲ ਤਾਂ ਵੈਸੇ ਕਾਫੀ 35-40 ਕਿਲੋਮੀਟਰ ਤੱਕ ਬੱਸਾਂ ਜਾਂਦੀਆਂ ਨੇ, ਅਤੇ ਵੈਸੇ 10ਵੀਂ ਤੋਂ ਬਾਅਦ ਜੇ ਕੋਈ ਬੱਚੇ ਇੱਥੇ ਹੋਸਟਲ ਰਹਿਣਾ ਹੋਵੇ ਤਾਂ ਹੋਸਟਲ ਵੀ 9ਵੀਂ 10ਵੀਂ ਤੋਂ ਬਾਅਦ ਹੋਸਟਲ ਵੀ ਹੁੰਦਾ, ਪਰ ਛੋਟਿਆਂ ਬੱਚਿਆਂ ਦਾ ਹੋਸਟਲ ਨਹੀਂ ਗਾ, ਬੱਚੇ ਘਰਾਂ ਤੋਂ ਉਹਦੇ ਘਰਾਂ ਤੋਂ ਵਾਪਸ ਚਲ ਜਾਂਦੇ ਨੇ। ਇਹ ਤਰਨ ਤਾਰਨ ਹੈਗਾ, ਅੰਮ੍ਰਿਤਸਰ ਹੈਗਾ, ਚੋਹਲਾ ਸਾਹਿਬ ਹੈਗਾ, ਰਈਆ ਹੈ, ਖਲਚੀਆਂ, ਗੋਇੰਦਵਾਲ ਸਾਹਿਬ, ਅਲੱਗ ਅਲੱਗ ਮਤਲਬ 30-35-40 ਕਿਲੋਮੀਟਰ ਤੱਕ ਬੱਸਾਂ ਦਾ ਅਪ ਡਾਊਨ ਹੋ ਜਾਂਦਾ ਜਿਹੜੀਆਂ ਲੈ ਕੇ ਆਉਂਦੇ ਨੇ। ਅਤੇ 1900 ਬੱਚਾ ਇਸ CBSE ਸਕੂਲ ਇੰਟਰਨੈਟ ਸਕੂਲ ਨਿਸ਼ਾਨੇ ਸਿੱਖੀ ਪੜ੍ਹਦਾ, 2300 ਬੱਚਾ ਬਾਬਾ ਗੁਰਮੁਖ ਸਿੰਘ ਬਾਬਾ ਸਿੰਘ ਸੈਕੰਡਰੀ ਸਕੂਲ ਪੰਜਾਬ ਬੋਰਡ ਦਾ ਹੈ, ਉਹ 'ਚ 2300 ਬੱਚਾ ਪੜ੍ਹਦਾ ਹੈ। ਇਸ ਤਰ੍ਹਾਂ ਸ਼੍ਰੀ ਗੁਰੂ ਅੰਗਦ ਦੇਵ ਕਾਲਜ ਆ, ਉੱਥੇ 1000 ਕੁ ਬੱਚਾ ਪੜ੍ਹਦਾ ਹੈ। BEED ਕਾਲਜ ਆ, ਉਹ 'ਚ ਤਕਰੀਬਨ 50 ਸੀਟਾਂ, ਅਤੇ 1 ਸਾਲ ਦੀਆਂ 100 ਸੀਟ BEED ਦੀ ਆ, ਅਤੇ 100 ਸੀਟ DL&ND ਨਰਸਰੀ ਟ੍ਰੇਨ ਟੀਚਰ ਵਾਸਤੇ ਉਹ ਕਰ ਇਸ ਤਰ੍ਹਾਂ ਵੱਖ ਵੱਖ ਹੈ। ਬਾਬਾ ਜੀ ਇਹਨਾਂ ਸਕੂਲਾਂ ਵਿੱਚੋਂ ਵੀ ਬੱਚੇ ਕੋਈ ਨਿਕਲ ਕੇ ਆਏ ਨੇ ਉੱਪਰ, ਕੋਈ ਆਪਣੇ ਜਿਹੜੇ ਅਦਾਰਿਆਂ 'ਚ ਜਿਹੜੇ ਸਕੂਲਾਂ 'ਚ ਪੜ੍ਹ ਰਹੇ ਨੇ? ਹਾਂਜੀ, ਆਪਣੇ ਜਦੋਂ ਚੋਣ ਹੁੰਦੀ ਆ ਐਰਕੀ NDA ਵਿੱਚ ਹੀ ਬੱਸ ਇੱਥੇ ਆਏ ਨੇ, ਖਾਸ ਕਰਕੇ NEET ਦੀ ਟੈਸਟ ਹੋਇਆ, ਸਭ ਤੋਂ ਟੋਪਰ ਬੱਚੀ ਆਪਣੇ ਸਕੂਲ ਦੀ ਇੱਥੇ ਹੋਈ ਆ, ਸਾਰੇ ਪੰਜਾਬ 'ਚੋਂ ਬੱਚੇ ਆਏ ਸੀ, ਪਰ ਜਿਹੜੇ ਇੱਥੇ ਲਿਖਤੀ ਟੈਸਟ ਹੋਇਆ ਉਹ 'ਚੋਂ ਆਪਣੇ ਸਕੂਲ ਦੀ ਬੱਚੀ ਨੇ ਵਧੀਆ ਨੰਬਰ ਲਏ, ਉਹ ਇੱਥੇ ਨਿਸ਼ਾਨੇ ਸਿੱਖੀ ਦੇ ਮੇਨ ਬਿਲਡਿੰਗ 'ਚ ਪੜ੍ਹਦੀ ਆ। ਇੱਥੇ ਕੋਈ ਆਪਣਾ ਸਕੂਲ ਹੋਵੇ, ਬਗਾਨਾ ਹੋਵੇ, ਇੱਥੇ ਕੋਈ ਵਿਤਕਰਾ ਨਹੀਂ ਹੁੰਦਾ, ਇੱਥੇ ਜੋ ਵੀ ਬੱਚਾ ਉਹਦਾ ਪੂਰਾ ਟੈਸਟ ਹੁੰਦਾ, ਪੂਰੀ ਇੰਟਰ ਹੁੰਦੀ ਆ, ਭਾਵੇਂ ਆਪਣੇ ਸਕੂਲ ਦਾ ਭਾਵੇਂ ਬਾਹਰਲੇ ਸਕੂਲ ਦਾ ਵਾ, ਉਹ ਟੈਸਟ ਬੇਸ 'ਤੇ ਉਹਨੂੰ ਦਾਖਲਾ ਇੱਥੇ ਨਿਸ਼ਾਨੇ ਸਿੱਖੀ ਮਿਲਦਾ। ਸੋ ਜੇ ਕਿਸੇ ਨੇ ਇੱਥੇ ਬੱਚਿਆਂ ਨੂੰ ਪੜ੍ਹਾਉਣਾ ਹੋਵੇ, ਮੇਨ ਬਾਬਾ ਜੀ ਵੱਲੋਂ ਦੱਸਿਆ ਜਾ ਰਿਹਾ ਕਿ ਟੈਸਟ ਜਿਹੜਾ ਪਾਸ ਕਰੇਗਾ ਉਹ ਕਿਸੇ ਵੀ ਸਕੂਲ ਦਾ ਇੱਥੇ ਆ ਸਕਦਾ, ਜਦੋਂ ਟੈਸਟ ਪਾਸ ਕਰੇਗਾ ਤਾਂ ਸਾਰਿਆਂ ਨਾਲ ਇੱਕੋ ਜਿਹਾ ਜਿਹੜਾ ਇੱਥੇ ਵਿਹਾਰ ਕੀਤਾ ਜਾਂਦਾ,
ਉਹ ਆਪਣੀ ਪੜ੍ਹਾਈ ਜਿਹੜੀ ਕੰਪਲੀਟ ਕਰਕੇ ਇੱਥੇ ਆਵੇ। ਬਹੁਤ ਸਾਰੀਆਂ ਸਹੂਲਤਾਂ ਨੇ, ਬਹੁਤ ਸੋਹਣੇ ਸਾਨੂੰ ਅੱਗੇ ਜਿਹੜੀ ਮੰਜ਼ਿਲ ਦੇ ਵੱਲ ਜਿਹੜਾ ਲਿਜਾਇਆ ਜਾਂਦਾ ਹੈ। ਸੋ ਬਾਬਾ ਜੀ ਦੇ ਨਾਲ ਅਸੀਂ ਸਾਂਝ ਕਰ ਰਹੇ ਸੀਗੇ, ਆਪ ਸੰਗਤਾਂ ਨੂੰ ਬਾਬਾ ਜੀ ਵੱਲੋਂ ਬਹੁਤ ਵਧੀਆ ਜਾਣਕਾਰੀ ਜਿਹੜੀ ਦਿੱਤੀ ਗਈ ਆ। ਸੋ ਅਸੀਂ ਬਾਬਾ ਜੀ ਕੋ ਇੱਥੇ ਇਜਾਜ਼ਤ ਲੈਂਦੇ ਹਾਂ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਦੇ ਜਿਹੜੇ ਪਿਤਾ ਜੀ ਸਾਡੇ ਕੋਲ ਪਹੁੰਚੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਬੜਾ ਮਾਣ ਮਹਿਸੂਸ ਹੁੰਦਾ ਜਿਹੜੀ ਬੱਚਿਆਂ ਨੇ ਮਿਹਨਤ ਕੀਤੀ ਆ, ਬਹੁਤ ਜ਼ੋਰ ਲੱਗਦਾ ਇਸ ਸਟੇਜ 'ਤੇ ਪਹੁੰਚਣ ਵਾਸਤੇ। ਸੋ ਅੱਜ ਆਪ ਜੀ ਇੱਥੇ ਪਹੁੰਚੋ, ਬੱਚਿਆਂ ਦੇ ਪਿੱਛੇ ਆਏ ਦੇਖਣ ਵਾਸਤੇ, ਕਿੱਦਾਂ ਮਹਿਸੂਸ ਕਰਦੇ ਆ? ਬਹੁਤ ਖੁਸ਼ੀ ਮਹਿਸੂਸ ਹੁੰਦੀ ਆ ਜੀ, ਅਤੇ ਬਾਕੀ ਬਾਬਾ ਸੇਵਾ ਸਿੰਘ ਜੀ ਹੋਣਾ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਇਲਾਕੇ ਨੂੰ ਐਡੀ ਵਧੀਆ ਜਿਹੜੀ ਸੰਸਥਾ ਦਿੱਤੀ ਆ। ਜਿਹੜੀ ਮਤਲਬ ਗੱਲ ਆਮ ਪਿੰਡਾਂ ਦੇ ਵਿੱਚ ਮਾਪਿਆਂ ਦੇ ਦਿਮਾਗ 'ਚ ਨਹੀਂ ਹੁੰਦੀ ਵੀ ਸਾਡਾ ਬੱਚਾ ਇਸ ਲਾਈਨ ਦੇ ਵਿੱਚ ਨਿਕਲ ਸਕਦਾ ਵਾ, ਉਹ ਇੱਕ ਪਲੇਟਫਾਰਮ ਦਿੱਤਾ ਉਹਨਾਂ ਨੇ। ਅਤੇ ਦੂਜਾ ਇਹ ਆ ਕਿ ਬੱਚੇ ਜਿਹੜੇ ਆ ਸਿੱਖੀ ਦੇ ਨਾਲ ਜੁੜੇ ਰਹਿੰਦੇ ਆ, ਜਿਵੇਂ ਨਸ਼ੇ ਦਾ ਬਹੁਤ ਰੁਝਾਨ ਵੱਧ ਰਿਹਾ ਵਾ, ਅਤੇ ਮਾਂ ਪਿਓ ਨੂੰ ਸਭ ਤੋਂ ਵੱਡੀ ਚਿੰਤਾ ਇਹੋ ਹੁੰਦੀ ਆ ਕਿ ਸਾਡਾ ਬੱਚਾ ਜਿਹੜਾ ਵਾ ਕਿਤੇ ਗਲਤ ਲਾਈਨ ਦੇ ਵਿੱਚ ਨਾ ਪੈ ਜਾਵੇ। ਅਤੇ ਇੱਥੇ ਜਿਹੜਾ ਵਾ ਬੱਚਿਆਂ ਦੀ ਮਤਲਬ ਰਾਖੀ ਜਿਹੜੀ ਆ ਬਿਲਕੁਲ ਘਰ ਵਾਂ ਹੁੰਦੀ ਆ, ਹੋਸਟਲ ਦੇ ਵਿੱਚ ਬੱਚੇ ਰਹਿੰਦੇ ਆ ਅਤੇ ਬਹੁਤ ਜਿਹੜਾ ਧਿਆਨ ਰੱਖਿਆ ਜਾਂਦਾ ਵਾ, ਅਤੇ ਬੱਚੇ ਨਿਤਨੇਮ ਦੇ ਨਾਲ ਜੁੜਦੇ ਆ, ਉਹਨਾਂ ਦੀ ਜਿਹੜੀ ਦਿਨ ਦੀ ਸ਼ੁਰੂਆਤ ਵਾ ਉਹ ਨਿਤਨੇਮ ਦੇ ਨਾਲ ਹੁੰਦੀ ਆ। ਬਾਕੀ ਫਿਜ਼ੀਕਲ ਐਕਟੀਵਿਟੀ ਜਿਹੜੀਆਂ ਜੋ ਵੀ ਉੱਥੇ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਆ ਆਰਮੀ ਦੀ, ਉਹ ਸਾਰੀਆਂ ਇੱਥੇ ਕਰਵਾਈਆਂ ਜਾਂਦੀਆਂ ਜੀ। ਅਤੇ ਮੈਂ ਬਹੁਤ ਖੁਸ਼ ਹਾਂ ਕਿ ਇੱਕ ਮੈਂ ਆਪਣੇ ਘਰ ਦੇ ਲਾਗੇ ਸਨ ਗੋਂਦਵਾਲ ਸਾਹਿਬ ਮੇਰਾ ਪਿੰਡ ਆ, ਅਤੇ 8-9 ਕਿਲੋਮੀਟਰ ਦੇ ਘੇਰੇ ਦੇ ਵਿੱਚ ਮੈਨੂੰ ਮਿਲਣਾ ਵੀ ਬੱਚੇ ਨੂੰ ਸੌਖਾ ਵਾ, ਅਤੇ ਬੱਚੇ ਨੂੰ ਕੋਈ ਸਮਾਨ ਦੇਣਾ ਜਾਂ ਕੁਛ ਵੀ ਆ ਕੋਈ ਵੀ ਪ੍ਰੋਬਲਮ ਆ ਅਤੇ ਮਤਲਬ ਸਾਡੀ ਇਲਾਕੇ ਦੇ ਵਿੱਚ ਹੱਲ ਹੋ ਰਹੀ ਆ, ਅਤੇ ਇਸ ਗੱਲੋਂ ਮੈਂ ਬਾਬਾ ਸੇਵਾ ਸਿੰਘ ਜੀ ਹੋਣਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਆਪ ਜੀ ਅੱਜ ਦੇ ਜੋ ਆਪਾਂ ਨੂੰ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਨੂੰ ਵੀ ਕੋਈ ਇੱਕ ਮੈਸੇਜ ਜ਼ਰੂਰ ਮਿਲਣਾ ਚਾਹੀਦਾ, ਕਿਉਂਕਿ ਹਰੇਕ ਦਾ ਹੁੰਦਾ ਕਿ ਸਾਨੂੰ ਵੀ ਕਾਸ਼ ਇਹੋ ਜਿਹੀ ਜਗ੍ਹਾ 'ਤੇ ਪੜ੍ਹਨ ਨੂੰ ਮਿਲਦਾ, ਕਿਉਂਕਿ ਅਸੀਂ ਅਕਸਰ ਦੇਖਦੇ ਨੇ ਬੜੇ ਬੱਚਿਆਂ ਦੇ ਕੋਲ ਐਸਾ ਸੁਣਨ ਨੂੰ ਵੀ ਮਿਲਿਆ ਕਿ ਸਾਨੂੰ ਗਰਾਊਂਡ ਹੀ ਨਹੀਂ ਇਹੋ ਜਿਹੀ ਮਿਲਦੀ। ਅਤੇ ਮਹਾਰਾਜ ਦੀ ਕਿਰਪਾ ਕਿ ਇਸ ਜਿਹੜੇ ਨਿਸ਼ਾਨੇ ਸਿੱਖੀ ਆ ਇਹਦੇ ਵਿੱਚੋਂ ਬੜੇ ਬੱਚੇ ਜਿਹੜੇ ਬਹੁਤ ਬੁਲੰਦੀਆਂ 'ਤੇ ਪਹੁੰਚ ਰਹੇ ਨੇ, ਕੋਈ ਤੁਸੀਂ ਐਸਾ ਮੈਸੇਜ ਦੇਣਾ ਚਾਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹੀ ਕਹਿਣਾ ਚਾਹੂੰਗੀ ਕਿ ਅੱਜ ਜੋ ਵੀ ਕੁਝ ਵੀ ਹੋਇਆ ਪਰਮਾਤਮਾ ਦੀ ਕਿਰਪਾ ਸਦਕਾ ਹੀ ਹੋਇਆ, ਮੇਰੇ ਮਾਤਾ ਪਿਤਾ ਦੀ ਲਾ ਲਓ ਜਾਂ ਮੇਰੇ ਪਰਿਵਾਰ ਦੀਆਂ ਜਿਹੜੀਆਂ ਉਹਨਾਂ ਨੇ ਮੇਰੇ ਲਈ ਬਲੈਸਿੰਗਸ ਨੇ ਉਹਦੀ ਵੀ ਸਦਕਾ ਹੀ ਹੋਇਆ। ਅਤੇ ਮੈਂ ਬੱਚਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਇਹ ਇੰਸਟੀਟਿਊਟ ਵੀ ਬਹੁਤ ਵਧੀਆ, ਤੁਸੀਂ ਇੱਥੇ ਜ਼ਰੂਰ ਆਓ। ਬਾਬਾ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਅਤੇ ਸਾਡੇ ਟੀਚਰਸ ਦਾ ਵੀ ਬਹੁਤ ਥੈਂਕ ਯੂ ਜਿਨ੍ਹਾਂ ਨੇ ਬਹੁਤ ਵਧੀਆ ਗਾਈਡੈਂਸ ਕੀਤੀ, ਅਤੇ ਉਹਨਾਂ ਕਰਕੇ ਹੀ ਇਹ ਸਭ ਕੁਝ ਅੱਜ ਪੋਸੀਬਲ ਹੋਇਆ। ਕਿੱਦਾਂ ਦਾ ਫੀਲ ਹੋ ਰਿਹਾ? ਹਾਂਜੀ ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ। ਪੇਰੈਂਟਸ ਵੀ ਪ੍ਰਾਊਡ ਨੇ ਅਤੇ ਖੁਸ਼ੀ ਹੋ ਰਹੀ ਨੇ ਇਸੇ ਗੱਲ ਤੋਂ ਵੀ। ਅੱਜ ਕੋਈ ਹੈ ਆਪ ਜੀ ਦੇ ਪਰਿਵਾਰ 'ਚੋਂ ਕੋਈ? ਨਹੀਂ ਅੱਜ ਨਹੀਂ ਆਏ ਹੋਏ। ਸੋ ਬੱਚੇ ਹੋਰ ਵੀ ਇੱਥੇ ਅਸੀਂ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹੀ ਕਹਿਣਾ ਚਾਹੂੰਗਾ ਕਿ ਇਹ ਸਭ ਰੱਬ ਦੀ ਕਿਰਪਾ ਵਾ, ਜੇ ਰੱਬ ਕਿਰਪਾ ਨਾ ਕਰਦਾ ਤਾਂ ਹੋ ਸਕਦਾ ਕਿ ਅਸੀਂ ਹੋਰ ਕਿਸੇ ਇੰਸਟੀਟਿਊਟ ਚਲ ਜਾਂਦੇ, ਪਰ ਇਹ ਸਭ ਰੱਬ ਦੀ ਅਤੇ ਕਹਿ ਦਈਏ ਕਿ ਸਾਡੇ ਟੀਚਰਾਂ ਦੀ ਕਿਰਪਾ ਵਾ ਕਿ ਉਹਨਾਂ ਦਾ ਕਰਕੇ ਅਸੀਂ ਇਸ ਲੈਵਲ 'ਤੇ ਪਹੁੰਚੇ ਕਿ ਅਸੀਂ ਐਡਾ ਵੱਡਾ ਐਗਜ਼ਾਮ ਕਲੀਅਰ ਕਰ ਸਕੀਏ। ਅਤੇ ਮੈਂ ਬਸ ਬਾਬਾ ਸੇਵਾ ਸਿੰਘ ਜੀ ਦਾ ਅਤੇ ਨਾਲ ਸਾਰੇ ਸਟਾਫ ਦਾ ਧੰਨਵਾਦ ਕਰਨਾ ਚਾਹੂੰਗਾ ਜਿਨ੍ਹਾਂ ਨੇ ਸਾਨੂੰ ਇਸ ਕਾਬਲ ਬਣਾਇਆ। ਹੋਰ ਯੁਵਰਾਜ ਜੀ, ਅੱਜ ਤਾਂ ਬੜਾ ਖੁਸ਼ੀ ਵਾਲਾ ਦਿਨ ਆ, ਗੁਰੂ ਸਾਹਿਬ ਨੇ ਮਿਹਰ ਕੀਤੀ, ਹੁਣ ਜਾ ਰਹੇ ਟ੍ਰੇਨਿੰਗ ਦੇ ਉੱਤੇ, ਕਿੱਦਾਂ ਦੀ ਫੀਲਿੰਗ ਆ ਰਹੀ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਦਾ ਧੰਨਵਾਦ ਕਰਦਾ, ਇਹ ਇੰਸਟੀਟਿਊਟ ਦਾ, ਆਪਣੇ ਟੀਚਰ ਸਾਹਿਬਾਨ ਦਾ, ਅਤੇ ਜਿਹੜੇ ਮੇਰੇ ਨਾਲ ਵਿਦਿਆਰਥੀ ਪੜ੍ਹ ਰਹੇ ਨੇ ਉਹਨਾਂ ਦਾ, ਕਿਉਂਕਿ ਮੈਂ ਬਹੁਤਾ ਕੋਈ ਹੁਸ਼ਿਆਰ ਵਿਦਿਆਰਥੀ ਨਹੀਂ ਹਾਂ, ਜੋ ਕਿ ਮੇਰੇ ਟੀਚਰ ਸਾਹਿਬਾਨ ਹੀ ਉਹਨਾਂ ਨੇ ਮੈਨੂੰ ਮਦਦ ਕੀਤੀ, ਜੋ ਮੇਰੇ ਨਾਲ ਮੇਰੇ ਵਿਦਿਆਰਥੀ ਉਹਨਾਂ ਨੇ ਮੈਨੂੰ ਰਾਤ ਕੋਈ ਸਮ ਨਹੀਂ ਆਉਣੇ, ਮੈਥ ਨਹੀਂ ਆਉਣੀ, ਉਹਨਾਂ ਮੈਨੂੰ ਮਦਦ ਕਰਨੀ। ਅਤੇ ਹੁਣ ਦੇਖੋ ਹੁਣ ਕਲੀਅਰ ਹੋ ਗਿਆ, ਹੁਣ ਜੀ SSB ਲਈ ਜਾਵਾਂਗੇ। ਬਾਬਾ ਜੀ ਨੇ ਸਾਨੂੰ ਨੋਇਡਾ ਭੇਜਣਗੇ ਟ੍ਰੇਨਿੰਗ ਲਈ, ਇੱਕ ਮਹੀਨਾ ਅਸੀਂ ਉੱਥੇ ਲੱਗ ਜਾਵਾਂਗੇ, ਫਿਰ ਸਾਡੀ ਦਸੰਬਰ ਜਾਂ ਜਨਵਰੀ ਦੇ ਨੇੜੇ ਸਾਡੀ SSB ਆਏਗੀ, ਫਿਰ ਰੱਬ ਦੀ ਕਿਰਪਾ ਨਾਲ SSB ਕਲੀਅਰ ਕਰਨ ਤੋਂ ਬਾਅਦ, ਮੈਡੀਕਲ ਤੋਂ ਬਾਅਦ ਅਸੀਂ ਪੂਨੇ ਜੁਆਇਨ ਕਰਾਂਗੇ। ਉਹ ਤੋਂ ਪਹਿਲਾਂ SSB ਦੇ ਨਾਲ ਨਾਲ ਸਾਡੇ ਬੋਰਡ ਦੇ ਪੇਪਰ ਵੀ ਹੋਣਗੇ, ਤਾਂ ਕਰਕੇ ਪ੍ਰੈਸ਼ਰ ਉਦੋਂ ਵੀ ਹੋਏਗਾ, ਪ੍ਰੈਕਟੀਕਲ ਫਾਈਲਸ ਬਣਾਉਣੀਆਂ ਪੈਣਗੀਆਂ। ਪ੍ਰੈਸ਼ਰ ਤਾਂ ਬਹੁਤ ਹੁੰਦਾ ਹੈ ਨਾ ਇੱਕ ਦੇ, ਜਦੋਂ ਅਜੇ ਤੱਕ ਰਿਜ਼ਲਟ ਨਹੀਂ ਆਇਆ ਸੀਗਾ। ਹਾਂਜੀ ਚਲੋ, ਜਦੋਂ ਆਇਆ ਫਿਰ ਮੰਮੀ ਡੈਡੀ ਕੋ ਜਦੋਂ ਸਾਹਮਣੇ ਹੋਏ, ਕਿੱਦਾਂ ਦੀ ਫੀਲਿੰਗ ਆਉਣੀ? ਘਰਦੇ ਤਾਂ ਬਹੁਤ ਜ਼ਿਆਦਾ ਖੁਸ਼ ਹੋਏ, ਕਿਉਂਕਿ
ਉਹਨਾਂ ਨੂੰ ਇਹੀ ਕਿ ਬੱਚਾ ਸਾਡਾ ਗਿਆ ਆ 2 ਸਾਲ ਸਾਡੇ ਤੋਂ ਦੂਰ ਗਿਆ ਹੈ, ਉਹ ਵੀ ਕਿਤੇ ਜਾ ਕੇ ਕਿਤੇ ਬੰਨੇ ਲੱਗੇ ਕਿ ਉਹ ਵੀ ਅਫਸਰ ਵੱਡੇ, ਕਿਉਂਕਿ ਘਰਾਂ ਜਿਹੜੇ ਅਸੀਂ ਪਿੰਡਾਂ ਵਿੱਚ ਛੋਟੇ ਛੋਟੇ ਪਿੰਡਾਂ ਵਿੱਚ ਉੱਠਿਆ, ਉਹਨਾਂ ਨੂੰ ਤਾਂ ਇਹੀ ਹੁੰਦਾ ਕਿ ਉਹਨਾਂ ਦੇ ਬੱਚੇ ਵੱਡੇ ਵੱਡੇ ਜਗ੍ਹਾ 'ਤੇ ਜਾ ਕੇ ਅਫਸਰ ਲੱਗਣ। ਹੁਣ ਇੱਥੇ ਬਾਬਾ ਜੀ ਕਿਰਪਾ ਦੇ ਨਾਲ ਅਸੀਂ ਚਲੋ ਜਾਵਾਂਗੇ ਅਸੀਂ ਵੀ ਅਫਸਰ ਸਾਰੇ। ਯੁਵਰਾਜ ਜੀ, ਦੂਜੇ ਬੱਚਿਆਂ ਨੂੰ ਦੱਸਿਓ ਕਿ ਇੱਥੇ ਮੋਬਾਈਲ ਵੀ ਯੂਜ਼ ਕਰਦੇ ਨੇ ਸਾਰੇ? ਮੋਬਾਈਲ ਕਰਦੇ ਨਹੀਂ, ਬਿਲਕੁਲ ਜੀ ਨਹੀਂ, 2 ਸਾਲ ਲਈ ਕੋਈ ਮੋਬਾਈਲ ਨਹੀਂ ਯੂਜ਼ ਕੀਤਾ ਜਾਂਦਾ। ਸਾਡੀ ਹਫ਼ਤੇ ਵਿੱਚ 1 ਦਿਨ ਗੱਲ ਹੁੰਦੀ ਹੈ ਜੀ, 10 ਮਿੰਟ ਅਸੀਂ ਘਰੇ ਗੱਲ ਕਰ ਲਈਦੀ ਹੈ। ਹੁਣ ਘਰਦਿਆਂ ਨੂੰ ਵੀ ਕੋਈ ਫਿਕਰ ਨਹੀਂ ਹੈ, ਕਿਉਂਕਿ ਇੱਥੇ ਆਪ ਜੀ ਦੇਖ ਸਕਦੇ ਹੋ ਕਿੱਡਾ ਵਧੀਆ ਮਾਹੌਲ ਹੈ। 15 ਬੱਚਿਆਂ ਨੇ ਰਿਟਨ ਕਲੀਅਰ ਕੀਤਾ ਹੈ, ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ 7 ਤੋਂ 8 ਲੱਖ ਬੱਚੇ ਦਿੰਦੇ ਨੇ ਪੇਪਰ, ਅਤੇ 6 ਤੋਂ 7 ਹਜ਼ਾਰ ਕਰਦੇ ਨੇ ਕਲੀਅਰ, ਅਤੇ 1 ਇੰਸਟੀਟਿਊਟ ਦੇ 15 ਬੱਚੇ ਹੋ ਗਏ ਨੇ, ਇਹ ਕਾਫੀ ਵੱਡੀ ਗੱਲ ਹੈ।